Hi, welcome to Mentor Daljit's Tech Academy. I'm Dr. Daljit Kaur और ਅਸੀਂ ਆਪਣੀ ਵੈਬ ਡਿਵੈਲਪਮੈਂਟ ਯੂਜ਼ਿੰਗ HTML, CSS ਐਂਡ ਜਾਵਾਸਕ੍ਰਿਪਟ ਕੋਰਸ ਦੇ ਅੰਦਰ ਸੈਕਸ਼ਨ 1 ਜੋ ਕਿ ਹੈ HTML ਸਟੱਡੀ ਕਰ ਰਹੇ ਹਾਂ। ਸੋ HTML ਸੈਕਸ਼ਨ ਦੇ ਵਿੱਚ ਲੈਸਨ 4 ਦੇ ਵਿੱਚ ਹੁਣ ਤੱਕ ਅਸੀਂ ਕਵਰ ਕਰ ਚੁੱਕੇ ਹਾਂ what is web and its working, how are web pages accessed over the internet, and after that HTML ਕੀ ਹੁੰਦੀ ਹੈ और how can we set up our environment for creating and designing web pages. And then we have understood the structure of HTML document. ਉਸ ਤੋਂ ਬਾਅਦ ਅਸੀਂ heading tags, text formatting tags, paragraph tag and various attributes different tags ਦੇ ਨਾਲ use ਕਰਕੇ ਦੇਖੇ। ਸੋ ਅੱਜ ਦਾ ਜੋ ਲੈਸਨ ਹੈ ਉਹਦੇ ਵਿੱਚ ਬੇਸਿਕਲੀ ਅਸੀਂ ਲਿਸਟ ਦੇ ਬਾਰੇ ਗੱਲ ਕਰਾਂਗੇ। ਸੋ what is list? HTML ਦੇ ਵਿੱਚ ਲਿਸਟ ਕੀ ਹੁੰਦੀ ਹੈ and what are the various types of list in HTML like ordered list, unordered list and definition list। ਔਰ ਡੈਫੀਨੇਸ਼ਨ ਲਿਸਟ ਨੂੰ ਅਸੀਂ ਡਿਸਕ੍ਰਿਪਸ਼ਨ ਲਿਸਟ ਵੀ ਕਹਿ ਦਿੰਦੇ ਹਾਂ। ਸੋ ਇਹ ਡਿਫਰੈਂਟ ਟਾਈਪਸ ਦੀਆਂ ਲਿਸਟ ਨੂੰ ਅਸੀਂ ਕਿਸ ਤਰੀਕੇ ਨਾਲ ਕ੍ਰੀਏਟ ਕਰ ਸਕਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਨੈਸਟਡ ਲਿਸਟ ਕੀ ਹੁੰਦੀ ਹੈ। ਬਿਫੋਰ ਮੂਵਿੰਗ ਫਰਦਰ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਲਿੱਕ ਔਨ ਦ ਸਬਸਕ੍ਰਾਈਬ ਬਟਨ ਐਂਡ ਆਲਸੋ ਹਿੱਟ ਦ ਲਾਈਕ ਬਟਨ। ਥੈਂਕ ਯੂ। ਨਾਓ ਲੈਟਸ ਅੰਡਰਸਟੈਂਡ ਵਾਟ ਇਜ਼ ਲਿਸਟ। ਲਿਸਟ ਕੀ ਹੁੰਦੀ ਹੈ? ਕਈ ਵਾਰ ਤੁਸੀਂ ਲਿਸਟ ਕ੍ਰੀਏਟ ਕੀਤੀ ਹੋਏਗੀ ਲਾਈਕ ਟੂ ਡੂ ਲਿਸਟ, ਸ਼ਾਪਿੰਗ ਲਿਸਟ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਲਿਸਟ। ਸੋ ਲਿਸਟ ਐਕਚੁਅਲੀ ਕੀ ਹੁੰਦੀ ਹੈ? ਲਿਸਟ ਵਿੱਚ ਅਸੀਂ ਰਿਲੇਟਡ ਡੇਟਾ ਜਾਂ ਇਨਫੋਰਮੇਸ਼ਨ ਨੂੰ ਡਿਸਪਲੇ ਕਰਦੇ ਹਾਂ ਇਨ ਸਮ ਆਰਗੇਨਾਈਜ਼ਡ ਫਾਰਮ। ਇਸ ਚੀਜ਼ ਨੂੰ ਅਸੀਂ ਲਿਸਟ ਬੋਲਦੇ ਹਾਂ। HTML ਦੇ ਵਿੱਚ ਤਿੰਨ ਤਰ੍ਹਾਂ ਦੀਆਂ ਲਿਸਟ ਕਾਮਨਲੀ ਯੂਜ਼ ਹੁੰਦੀਆਂ ਨੇ। ਵਨ ਇਜ਼ ਕਾਲਡ ਆਰਡਰਡ ਲਿਸਟ। ਆਰਡਰਡ ਲਿਸਟ ਜੋ ਹੈ ਇਸ ਲਿਸਟ ਦੇ ਵਿੱਚ ਜਿਸ ਤਰ੍ਹਾਂ ਹਰ ਇੱਕ ਆਈਟਮ ਦਾ ਕੋਈ ਨਾ ਕੋਈ ਨੰਬਰਿੰਗ ਹੋਏਗੀ। ਸੋ ਨੰਬਰਿੰਗ 1 2 3 ABC ਰੋਮਨਸ ਕਿਸੇ ਵੀ ਫਾਰਮ ਦੇ ਵਿੱਚ ਹੋ ਸਕਦੀ ਹੈ। ਆਰਡਰ ਲਿਸਟ HTML ਦੇ ਵਿੱਚ ਕ੍ਰੀਏਟ ਕਰਨ ਦੇ ਲਈ ਅਸੀਂ OL ਟੈਗ ਯੂਜ਼ ਕਰਦੇ ਹਾਂ ਔਰ OL ਟੈਗ ਇੱਕ ਪੇਅਰਡ ਟੈਗ ਹੈ। ਸੋ ਇਹਦੇ ਨਾਲ ਇਹਦਾ ਕਲੋਜ਼ਿੰਗ ਟੈਗ ਵੀ ਹੋਏਗਾ। ਸੈਕੰਡ ਟਾਈਪ ਆਫ ਦ ਲਿਸਟ that we can create in HTML is unordered list। unordered list ਦੇ ਵਿੱਚ ਹਰ ਇੱਕ ਲਿਸਟ ਆਈਟਮ ਦੇ ਅੱਗੇ ਕੋਈ ਸਿੰਬਲ ਹੋਏਗਾ ਔਰ ਉਹ ਸਿੰਬਲ ਕੋਈ ਬੁਲੇਟਡ ਸਾਈਨ ਜਾਂ ਸਕੁਅਰ ਬਾਕਸ, ਸਰਕਲ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ। unordered list ਕ੍ਰੀਏਟ ਕਰਨ ਲਈ ਅਸੀਂ UL ਟੈਗ ਯੂਜ਼ ਕਰਦੇ ਹਾਂ। ਔਰ ਥਰਡ ਟਾਈਪ ਦੀ ਲਿਸਟ ਜੋ ਹੈ ਉਹ ਹੈ ਡਿਸਕ੍ਰਿਪਸ਼ਨ ਲਿਸਟ। ਡਿਸਕ੍ਰਿਪਸ਼ਨ ਲਿਸਟ ਦੇ ਅੰਦਰ ਦੋ ਮੇਨ ਚੀਜ਼ਾਂ ਹੁੰਦੀਆਂ ਨੇ। ਵਨ ਇਜ਼ ਕਾਲਡ ਦ ਟਰਮ ਜਿਹਨੂੰ ਅਸੀਂ ਡਿਸਕ੍ਰਾਈਬ ਕਰਨਾ ਹੈ ਐਂਡ ਸੈਕੰਡ ਇਜ਼ ਦ ਡਿਸਕ੍ਰਿਪਸ਼ਨ ਇਟਸੈਲਫ। ਸੋ ਜੋ ਟਰਮ ਅਸੀਂ ਡਿਸਕ੍ਰਾਈਬ ਕਰਨੀ ਹੈ, ਜਿਸ ਤਰ੍ਹਾਂ ਐਗਜ਼ਾਮਪਲ ਦੇ ਵਿੱਚ ਤੁਸੀਂ ਦੇਖੋਗੇ ਕਿ HTML, Java, JavaScript ਐਂਡ SQL ਇਹ ਸਾਰੀਆਂ ਟਰਮਸ ਨੇ ਔਰ ਇਹਨਾਂ ਦੀ ਡਿਸਕ੍ਰਿਪਸ਼ਨ ਹਰ ਇੱਕ ਟਰਮ ਤੋਂ ਬਾਅਦ ਦਿੱਤੀ ਗਈ ਹੈ। ਸੋ ਡਿਸਕ੍ਰਿਪਸ਼ਨ ਲਿਸਟ ਕ੍ਰੀਏਟ ਕਰਨ ਦੇ ਲਈ ਅਸੀਂ DL ਟੈਗ ਯੂਜ਼ ਕਰਾਂਗੇ। ਨਾਓ ਲੈਟਸ ਸਟਾਰਟ ਕ੍ਰੀਏਟਿੰਗ ਲਿਸਟ ਪ੍ਰੈਕਟੀਕਲੀ। ਲਿਸਟ ਨੂੰ ਪ੍ਰੈਕਟੀਕਲੀ ਕ੍ਰੀਏਟ ਕਰਨ ਦੇ ਲਈ ਸਭ ਤੋਂ ਪਹਿਲੇ ਤੁਸੀਂ VS Code ਓਪਨ ਕਰ ਲਓ। VS Code ਦੇ ਵਿੱਚ ਨੈਕਸਟ ਥਿੰਗ ਇਜ਼ ਟੂ ਕ੍ਰੀਏਟ ਅ ਫਾਈਲ ਔਰ ਅੱਜ ਅਸੀਂ ਕਰ ਰਹੇ ਹਾਂ lesson 5। that's why I'm going to create a file with name lesson5.html। press the enter button and bring the boilerplate। ਉਸ ਤੋਂ ਬਾਅਦ ਸਾਡੀ HTML ਦਾ ਜੋ ਸਟਰਕਚਰ ਹੈ ਉਹ ਡਿਸਪਲੇ ਹੋ ਜਾਏਗਾ। with this start the live server by clicking on the go live button ਔਰ ਦੋਨੋਂ ਵਿੰਡੋਜ਼ ਨੂੰ simultaneously ਓਪਨ ਕਰ ਲਓ। Now I'm going to change the title of my web page। body section ਦੇ ਅੰਦਰ ਅਸੀਂ list create ਕਰਨੀ start ਕਰਦੇ ਹਾਂ ਔਰ ਸਭ ਤੋਂ ਪਹਿਲੀ ਜੋ list ਹੈ ਉਹ ਅਸੀਂ create ਕਰਾਂਗੇ ordered list। ordered list create ਕਰਨ ਦੇ ਲਈ ਮੈਂ heading 1 ਦੇ ਅੰਦਰ ordered list ਲਿਖ ਲਿਆ ਹੈ। ਉਸ ਤੋਂ ਬਾਅਦ ਅਸੀਂ list create ਕਰਨੀ start ਕਰਦੇ ਹਾਂ। ordered list create ਕਰਨ ਦੇ ਲਈ OL tag use ਕੀਤਾ ਜਾਂਦਾ ਹੈ। OL tag ਦੇ ਅੰਦਰ ਜਦੋਂ ਵੀ ਤੁਸੀਂ list item add ਕਰਨੀ ਹੈ ਤਾਂ ਤੁਸੀਂ LI tag use ਕਰੋਗੇ। LI ਦੇ ਨਾਲ ਤੁਸੀਂ ਆਪਣੀ ਲਿਸਟ ਆਈਟਮ ਐਡ ਕਰ ਸਕਦੇ ਹੋ। LI is again a paired tag। ਜੋ ਫਰਸਟ ਲਿਸਟ ਆਈਟਮ ਅਸੀਂ ਆਪਣੀ ਲਿਸਟ ਦੇ ਵਿੱਚ ਕ੍ਰੀਏਟ ਕਰਾਂਗੇ ਉਹ ਹੈ HTML। ਜਦੋਂ ਹੀ ਅਸੀਂ ਕੰਟਰੋਲ S ਕੀਤਾ ਤੇ ਸਾਡੀ ਆਊਟਪੁੱਟ ਨਾਲ ਹੀ ਪੇਜ ਦੇ ਉੱਪਰ ਡਿਸਪਲੇ ਹੋ ਰਹੀ ਹੈ। Now I'm going to insert second list item in this list। ਸੋ ਸੈਕੰਡ ਲਿਸਟ ਆਈਟਮ ਹੈ CSS। ਸੋ ਇਹ ਲਿਸਟ ਅਸੀਂ ਕ੍ਰੀਏਟ ਕਰ ਰਹੇ ਹਾਂ ਉਹਨਾਂ ਟੈਕਨੋਲੋਜੀਜ਼ ਦੀ ਜੋ ਕਿ ਅਸੀਂ ਇਸ ਕੋਰਸ ਦੇ ਅੰਦਰ ਸਿੱਖਣੀਆਂ ਨੇ। ਸੋ HTML, CSS and JavaScript। save and your list is there। ਸੋ ordered list ਦੇ ਵਿੱਚ ਤੁਸੀਂ ਦੇਖਿਆ ਕਿ ਸਾਡੀ ਲਿਸਟ ਦੇ ਵਿੱਚ ਆਟੋਮੈਟਿਕਲੀ ਨੰਬਰਿੰਗ ਆ ਗਈ ਹੈ। ਇਸ ਨੰਬਰਿੰਗ ਦੇ ਫਾਰਮੈਟ ਨੂੰ ਚੇਂਜ ਵੀ ਕਰ ਸਕਦੇ ਹਾਂ। ਇਹਦੇ ਵਿੱਚ ਅਸੀਂ ਐਟਰੀਬਿਊਟ ਸਪੈਸੀਫਾਈ ਕਰਨਾ ਹੈ ਜੋ ਕਿ ਹੈ ਟਾਈਪ। ਟਾਈਪ ਦੇ ਨਾਲ ਅਗਰ ਅਸੀਂ ਟਾਈਪ ਦੇ ਵਿੱਚ A ਲਿਖ ਦਈਏ
ਤੇ ਸਾਡੀ ਨੰਬਰਿੰਗ ਜੋ ਹੈ ਉਹ ABCD ਦੀ ਫਾਰਮ ਦੇ ਵਿੱਚ ਆਏਗੀ। ਸੋ ਇਫ ਆਈ ਵਿਲ ਰਾਈਟ ਕੈਪੀਟਲ A, ਸੋ ਮੇਰੀ ਨੰਬਰਿੰਗ ਕੈਪੀਟਲ A ਦੇ ਨਾਲ ਸਟਾਰਟ ਹੋਏਗੀ। ਅਗਰ ਤੁਸੀਂ ਸਮਾਲ a ਲਿਖੋਗੇ ਔਰ ਸੇਵ ਕਰੋਗੇ ਫਿਰ ਸਮਾਲ a ਦੇ ਨਾਲ ਸਟਾਰਟ ਹੋਏਗੀ। ਬਾਈ ਡਿਫਾਲਟ ਇਹ 1 ਤੋਂ ਸਟਾਰਟ ਹੋ ਰਹੀ ਹੈ ਔਰ ਅਗਰ ਤੁਸੀਂ ਰੋਮਨਸ ਦੇ ਵਿੱਚ ਚਾਹੁੰਦੇ ਹੋ then you can type I in capital or small, ਸੋ ਰੋਮਨਸ ਦੇ ਵਿੱਚ ਸਾਡੀ ਇਹ ਲਿਸਟ ਸਟਾਰਟ ਹੋ ਜਾਏਗੀ। ਸੋ this is how you can create ordered list। ordered list ਦੇ ਅੰਦਰ ਇੱਕ ਹੋਰ ਐਟਰੀਬਿਊਟ ਹੈ ਜੋ ਅਸੀਂ ਯੂਜ਼ ਕਰ ਸਕਦੇ ਹਾਂ, ਉਹ ਹੈ start। ਸਟਾਰਟ ਐਟਰੀਬਿਊਟ ਦੇ ਨਾਲ ਅਸੀਂ ਇਸ ਲਿਸਟ ਦੀ ਸਟਾਰਟਿੰਗ ਜੋ ਹੈ ਉਹਦਾ ਨੰਬਰ ਚੇਂਜ ਕਰ ਸਕਦੇ ਹਾਂ। ਫॉर एग्जांपल I want to start this numbering from the number 5, so start is equal to 5। so now you can see in the output जो numbering है वो 5 6 7 आ रही है। so this is how you can use a start attribute with ordered list। मैं ਹੁਣ starting ਦੀ option ਜੋ ਹੈ start is equal to 5 ਹਟਾ ਦਿੱਤਾ ਹੈ ਔਰ ਅਸੀਂ next attribute ਕਰਦੇ ਹਾਂ ਜੋ ਕਿ ਹੈ reversed। reversed attribute ਮੇਰੀ ਲਿਸਟ ਨੂੰ ਰਿਵਰਸ ਫਾਰਮ ਦੇ ਵਿੱਚ ਰਿਪਰੈਜ਼ੈਂਟ ਕਰੇਗਾ। ਸੋ ਨਾਓ ਮਾਈ ਲਿਸਟ ਇਜ਼ 3 to 1, ਨੰਬਰਿੰਗ ਜੋ ਹੈ ਇਹਦੀ 3 to 1 ਹੋਗੀ ਇਨਸਟੈਡ ਆਫ 1 to 3। ਲਿਸਟ ਆਈਟਮ ਦੇ ਸੇਮ ਆਰਡਰ ਦੇ ਵਿੱਚ ਰਹੀਆਂ, ਲਾਈਕ HTML ਪਹਿਲਾਂ ਰਹੀ, CSS then JavaScript, ਬਟ ਜੋ ਨੰਬਰਿੰਗ ਹੈ ਉਹ ਰਿਵਰਸ ਆਰਡਰ ਦੇ ਵਿੱਚ ਹੋ ਗਈ ਔਰ ਇਹ ਹੈ ਆਰਡਰਡ ਲਿਸਟ। ਹੁਣ ਅਸੀਂ ਕ੍ਰੀਏਟ ਕਰਦੇ ਹਾਂ ਸੈਕੰਡ ਟਾਈਪ ਦੀ ਲਿਸਟ। ਸੋ ਸੈਕੰਡ ਟਾਈਪ ਦੀ ਲਿਸਟ ਜੋ ਹੈ ਉਹ ਹੈ ਅਨਆਰਡਰਡ ਲਿਸਟ। ਅਨਆਰਡਰਡ ਲਿਸਟ ਕ੍ਰੀਏਟ ਕਰਨ ਦੇ ਲਈ ਮੈਂ H1 ਦੇ ਅੰਦਰ ਅਨਆਰਡਰਡ ਲਿਸਟ ਲਿਖ ਲਿਆ ਹੈ। ਉਸ ਤੋਂ ਬਾਅਦ ਅਸੀਂ ਅਨਆਰਡਰਡ ਲਿਸਟ UL ਟੈਗ ਦੇ ਨਾਲ ਕ੍ਰੀਏਟ ਕਰਾਂਗੇ। UL ਟੈਗ ਦੇ ਅੰਦਰ ਸੇਮ ਉਸੇ ਤਰੀਕੇ ਨਾਲ ਤੁਸੀਂ ਲਿਸਟ ਆਈਟਮਸ ਐਡ ਕਰ ਸਕਦੇ ਹੋ। ਮੇਰੀਆਂ ਜੋ ਲਿਸਟ ਆਈਟਮਸ ਨੇ ਉਹ ਸੇਮ ਨੇ HTML, CSS ਐਂਡ JavaScript। ਇਵਨ I can copy and paste। ਸੋ ਮੈਂ ਇਹ ਦੋ ਲਾਸਟ ਵਾਲੀਆਂ ਆਈਟਮ ਜੋ ਸੀ ਉਹ ਕਾਪੀ ਔਰ ਪੇਸਟ ਵੀ ਕਰ ਸਕਦੀ ਹਾਂ। ਦਿਸ ਇਜ਼ ਮਾਈ ਅਨਆਰਡਰਡ ਲਿਸਟ। ਬਾਈ ਡਿਫਾਲਟ ਇਹਦੇ ਅੱਗੇ ਬੁਲੇਟਡ ਸਿੰਬਲ ਆ ਰਿਹਾ ਹੈ। ਸੋ ਅਨਆਰਡਰਡ ਲਿਸਟ ਦੀ ਜੋ ਟਾਈਪ ਹੈ ਅਸੀਂ ਉਸ ਨੂੰ ਵੀ ਚੇਂਜ ਕਰ ਸਕਦੇ ਹਾਂ। ਅਗਰ ਅਸੀਂ ਇਹਦੀ ਬੁਲੇਟਡ ਸਟਾਈਲ ਨੂੰ ਚੇਂਜ ਕਰਨਾ ਹੈ ਤਾਂ ਤੁਸੀਂ ਇਹਦੇ ਅੱਗੇ ਟਾਈਪ ਐਟਰੀਬਿਊਟ ਯੂਜ਼ ਕਰਕੇ ਚੇਂਜ ਕਰ ਸਕਦੇ ਹੋ। ਫॉर एग्जांपल ਟਾਈਪ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਟਾਈਪ ਇਜ਼ ਇਕੁਅਲ ਟੂ ਸਕੁਅਰ ਔਰ ਇਹ ਬੁਲੇਟਡ ਸਿੰਬਲ ਚੇਂਜ ਹੋ ਗਏ। ਸਕੁਅਰ ਤੋਂ ਬਿਨਾ ਤੁਸੀਂ ਸਰਕਲ ਵੀ ਲਿਖ ਸਕਦੇ ਹੋ ਜਾਂ ਡਿਸਕ ਵੀ ਲਿਖ ਸਕਦੇ ਹੋ। ਸੋ ਯੂ ਕੈਨ ਯੂਜ਼ ਸਰਕਲ ਔਰ ਡਿਸਕ। ਸੋ ਇਹ ਹੈ ਅਨਆਰਡਰਡ ਲਿਸਟ। ਅਨਆਰਡਰਡ ਲਿਸਟ ਦੇ ਵਿੱਚ ਰਿਵਰਸਡ ਐਟਰੀਬਿਊਟ ਨਹੀਂ ਹੁੰਦਾ ਔਰ ਨਾ ਹੀ ਸਟਾਰਟ ਐਟਰੀਬਿਊਟ ਹੁੰਦਾ ਹੈ। ਸੋ ਅਨਆਰਡਰਡ ਲਿਸਟ ਐਂਡ ਆਰਡਰਡ ਲਿਸਟ ਆਰ ਵੈਰੀ ਸਿਮਿਲਰ। ਬਸ ਇਹਨਾਂ ਦੇ ਵਿੱਚ ਇਹੀ ਡਿਫਰੈਂਸ ਹੈ ਕਿ ਆਰਡਰਡ ਲਿਸਟ ਅਸੀਂ OL ਦੇ ਨਾਲ ਕ੍ਰੀਏਟ ਕੀਤੀ ਔਰ ਅਨਆਰਡਰਡ ਲਿਸਟ UL ਦੇ ਨਾਲ ਕ੍ਰੀਏਟ ਕੀਤੀ। ਇੱਥੇ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗੀ ਕਿ HTML ਜੋ ਹੈ this is case insensitive language। case insensitive ਇਹਦਾ ਮਤਲਬ ਕੀ ਹੈ ਕਿ ਚਾਹੇ ਉਹ ਟੈਗ ਨੂੰ ਮੈਂ ਕੈਪੀਟਲ ਲੈਟਰਸ 'ਚ ਲਿਖਾਂ ਜਾਂ ਸਮਾਲ ਦੇ ਵਿੱਚ ਲਿਖਾਂ, ਇਟ ਮੇਕਸ ਨੋ ਡਿਫਰੈਂਸ, ਇਹਦੀ ਆਊਟਪੁੱਟ ਸੇਮ ਆਏਗੀ। ਤੁਸੀਂ ਕਿਸੇ ਵੀ ਟੈਗ ਨੂੰ ਅਪਰ ਕੇਸ ਜਾਂ ਲੋਅਰ ਕੇਸ ਦੇ ਵਿੱਚ ਲਿਖ ਸਕਦੇ ਹੋ। ਨਾਓ ਦ ਥਰਡ ਟਾਈਪ ਆਫ ਦ ਲਿਸਟ that I am going to create is description list। ਸੋ ਹੈਡਿੰਗ ਦੇ ਅੰਦਰ ਲਿਖ ਲੈਂਦੇ ਆ description list। ਸੋ ਡਿਸਕ੍ਰਿਪਸ਼ਨ ਲਿਸਟ ਕ੍ਰੀਏਟ ਕਰਨ ਦੇ ਲਈ ਅਸੀਂ DL ਟੈਗ ਯੂਜ਼ ਕਰਾਂਗੇ। ਪਰ ਡਿਸਕ੍ਰਿਪਸ਼ਨ ਲਿਸਟ ਇਜ਼ ਲਿਟਲ ਡਿਫਰੈਂਟ ਫਰਮ ਆਰਡਰਡ ਐਂਡ ਅਨਆਰਡਰਡ ਲਿਸਟ। ਉਹ ਕਿਸ ਤਰੀਕੇ ਨਾਲ ਡਿਫਰੈਂਟ ਹੈ? ਡਿਸਕ੍ਰਿਪਸ਼ਨ ਲਿਸਟ ਦੇ ਅੰਦਰ ਦੋ ਟੈਗਸ ਫਰਦਰ ਯੂਜ਼ ਕਰਨੇ ਨੇ। ਇਨਸਟੈਡ ਆਫ ਯੂਜ਼ਿੰਗ LI ਅਸੀਂ ਦੋ ਹੋਰ ਟੈਗਸ ਯੂਜ਼ ਕਰਨੇ ਨੇ ਡਿਸਕ੍ਰਿਪਸ਼ਨ ਲਿਸਟ ਦੇ ਅੰਦਰ। ਉਹਨਾਂ ਚੋਂ ਫਰਸਟ ਜੋ ਹੈ ਉਹ ਹੈ ਟਰਮ ਸਪੈਸੀਫਾਈ ਕਰਨ ਲਈ DT ਟੈਗ। DT ਦੇ ਅੰਦਰ ਅਸੀਂ ਆਪਣੀ ਟਰਮ ਲਿਖਾਂਗੇ। ਫॉर एग्जांपल द ਟਰਮ ਇਜ਼ HTML ਔਰ ਉਸ ਤੋਂ ਬਾਅਦ ਅਸੀਂ ਉਸ ਟਰਮ ਦੀ ਡਿਸਕ੍ਰਿਪਸ਼ਨ DD ਦੇ ਨਾਲ ਲਿਖਾਂਗੇ। ਸੋ ਦਿਸ ਇਜ਼ ਮਾਰਕਅਪ ਲੈਂਗੁਏਜ। ਸੋ ਇਹ ਮੇਰੀ ਫਰਸਟ ਟਰਮ ਆ ਗਈ ਹੈ ਔਰ DD ਦੇ ਨਾਲ ਉਹਦੀ ਡਿਸਕ੍ਰਿਪਸ਼ਨ ਆ ਗਈ ਹੈ। In the same way you can write the second term। In the same way you can write the second term with DT ਔਰ ਟਰਮ ਹੈ CSS, ਉਸ ਦੇ ਨਾਲ ਤੁਸੀਂ ਉਹਦੀ ਡਿਸਕ੍ਰਿਪਸ਼ਨ ਲਿਖ ਸਕਦੇ ਹੋ। ਸੋ ਦਿਸ ਇਜ਼ ਸਟਾਈਲਿੰਗ ਲੈਂਗੁਏਜ। ਸੋ ਮੈਂ ਸਿਰਫ ਇਸ ਲਿਸਟ ਦੇ ਵਿੱਚ ਮੈਂ ਦੋ ਹੀ ਆਈਟਮਸ ਐਡ ਕੀਤੀਆਂ। ਸੋ ਦਿਸ ਇਜ਼ ਹਾਊ ਯੂ ਕੈਨ ਕ੍ਰੀਏਟ ਅ ਡਿਸਕ੍ਰਿਪਸ਼ਨ ਲਿਸਟ। I hope ਇਹ ਤਿੰਨੋਂ ਤਰ੍ਹਾਂ ਦੀਆਂ ਲਿਸਟ ਤੁਹਾਨੂੰ ਕਲੀਅਰ ਹੋ ਗਈਆਂ ਨੇ and you are able to create these three types of list। Now let's understand what is nested list। nested list ਜਿਸ ਤਰ੍ਹਾਂ ਦੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, this is an example of nested list। nested list as the name tells you ਕਿ ਲਿਸਟ ਦੇ ਅੰਦਰ ਅਸੀਂ ਇੱਕ ਹੋਰ ਲਿਸਟ ਸਬ ਲਿਸਟ ਕ੍ਰੀਏਟ ਕਰਦੇ ਹਾਂ। ਜਿਸ ਤਰ੍ਹਾਂ ਜੋ ਮੇਨ ਲਿਸਟ ਹੈ ਉਹਦੇ ਵਿੱਚ ਆਈਟਮਸ ਨੇ item 1, item 2, item 3, item 4 and item 5। but item 2 ਦੇ ਅੰਦਰ ਅਸੀਂ further sub items ਐਡ ਕੀਤੀਆਂ ਹੋਈਆਂ ਨੇ। so this is an example of list inside list। ਸੋ ਇਸ ਨੂੰ ਅਸੀਂ nested list ਕਵਾਂਗੇ। ਸੋ nested list ਕ੍ਰੀਏਟ ਕਰਨ ਲਈ ਸਾਨੂੰ ਕੋਈ ਸਪੈਸ਼ਲ ਟੈਗ ਦੀ ਜ਼ਰੂਰਤ ਨਹੀਂ ਪੈਂਦੀ। ਹੁਣ nested list ਕ੍ਰੀਏਟ ਕਰਨੀ ਹੈ ਔਰ ਅਸੀਂ ਹੈਡਿੰਗ ਦੇ ਅੰਦਰ ਲਿਖ ਰਹੇ ਹਾਂ nested list। ਅਸੀਂ ਕੋਈ ਵੀ ਆਰਡਰਡ ਜਾਂ ਅਨਆਰਡਰਡ ਲਿਸਟ ਜਾਂ ਡਿਸਕ੍ਰਿਪਸ਼ਨ ਲਿਸਟ ਕ੍ਰੀਏਟ ਕਰ ਸਕਦੇ ਹਾਂ। ਫॉर एग्जांपल ਕਿ ਮੈਂ ਇੱਕ ਆਰਡਰਡ ਲਿਸਟ ਕ੍ਰੀਏਟ ਕੀਤੀ ਹੈ ਔਰ ਆਰਡਰਡ ਲਿਸਟ ਦੇ ਅੰਦਰ ਮੈਂ ਫਰਸਟ ਆਈਟਮਸ ਜੋ ਐਡ ਕੀਤੀ ਹੈ
ਉਹ ਹੈ HTML। ਔਰ ਫਰਸਟ ਆਈਟਮ ਦੇ ਅੰਦਰ ਜਦੋਂ ਮੈਂ ਸਬ ਆਈਟਮਸ ਐਡ ਕਰਨੀਆਂ ਨੇ ਯੂਜ਼ਿੰਗ ਅਨਆਰਡਰਡ ਲਿਸਟ ਮੈਂ ਕਰ ਰਹੀ ਹਾਂ। ਸੋ HTML ਦੇ ਅੰਦਰ ਫਰਦਰ UL ਲਿਸਟ ਸਟਾਰਟ ਕਰ ਲਈ ਹੈ, ਅਨਆਰਡਰਡ ਲਿਸਟ ਸਟਾਰਟ ਕਰ ਲਈ ਹੈ ਪਹਿਲੇ ਐਲੀਮੈਂਟ ਦੇ ਅੰਦਰ। ਇਸ ਸਬ ਲਿਸਟ ਦੇ ਅੰਦਰ ਮੈਂ ਜੋ ਫਰਸਟ ਲਿਸਟ ਆਈਟਮ ਐਡ ਕਰ ਰਹੀ ਹਾਂ ਉਹ ਹੈ tags, and then second list item in this is attributes। ਔਰ ਉਸ ਤੋਂ ਬਾਅਦ ਜਦੋਂ ਹੀ ਇਹ ਸਬ ਲਿਸਟ ਖਤਮ ਹੋ ਜਾਏਗੀ ਮੈਂ ਆਪਣੀ ਮੇਨ ਲਿਸਟ ਦੇ ਨਾਲ ਕੰਟੀਨਿਊ ਰਵਾਂਗੀ ਵਿਦ li tag, ਔਰ ਇਹਦੇ ਅੰਦਰ ਮੇਰੀ ਸੈਕੰਡ ਟਰਮ ਹੈ css। ਸੋ css ਦੇ ਅੰਦਰ ਫਰਦਰ ਅਸੀਂ ਇੱਕ ਹੋਰ ਆਰਡਰਡ ਲਿਸਟ ਹੁਣ ਕ੍ਰੀਏਟ ਕਰਦੇ ਹਾਂ। ਉਸ ਆਰਡਰਡ ਲਿਸਟ ਦੇ ਅੰਦਰ ਅਸੀਂ ਆਈਟਮਸ ਐਡ ਕਰਦੇ ਹਾਂ internal, then next is inline and third is external। ਇਹ different types ਦੀਆਂ css ਹੈ। ਸੋ ਤੁਸੀਂ ਦੇਖ ਸਕਦੇ ਹੋ ਜੋ nested list ਹੈ ਉਸਦੀ ਆਉਟਪੁੱਟ ਕਿਸ ਤਰੀਕੇ ਨਾਲ ਆ ਰਹੀ ਹੈ। ਸੋ this is how you can create nested list। ਸੋ ਤੁਸੀਂ ਹੋਰ ਡੀਪਲੀ ਜਾ ਸਕਦੇ ਹੋ, ਮਤਲਬ ਕੀ ਹੈ ਕਿ ਸਬ ਲਿਸਟ ਦੇ ਅੰਦਰ ਇੱਕ ਹੋਰ ਸਬ ਲਿਸਟ ਕ੍ਰੀਏਟ ਕਰ ਸਕਦੇ ਹੋ। ਸੋ that will be your nested list। ਸੋ I hope ordered list, unordered list, description list and nested list ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ ਨੇ। ਔਰ ਅਗਰ ਤੁਹਾਨੂੰ ਇਸ ਦੇ ਬਾਰੇ ਕੋਈ ਕੁਐਸਚਨ ਜਾਂ ਕੁਐਰੀ ਹੈ ਤੁਸੀਂ ਉਹ ਕਮੈਂਟ ਬਾਕਸ ਦੇ ਵਿੱਚ ਟਾਈਪ ਕਰ ਸਕਦੇ ਹੋ। Hit the like button and subscribe to my channel so that you can get the notifications for the upcoming videos। That's all about lesson 5। ਹੁਣ ਅਸੀਂ ਮਿਲਾਂਗੇ next lesson ਦੇ ਵਿੱਚ। Till then, bye bye, take care।